ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਬਣਾਉਣਾ ਦੱਸੂਗੀ ਇਹ ਵਾਲਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਆਪਾਂ ਨੂੰ ਸਿਲਾਈ ਉੱਪਰ 5-5 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਚਾਹੀਦੇ ਨੇ ਤੇ 3 ਕੁੰਡੇ ਵੱਧ। ਚਲੋ ਜੀ ਸਟਾਰਟ ਕਰਦੇ ਹਾਂ ਆਪਾਂ ਇਹ ਡਿਜ਼ਾਈਨ ਬਣਾਉਣਾ। ਪਹਿਲੀ ਸਿਲਾਈ, ਪਹਿਲੇ 2 ਕੁੰਡੇ ਸਿੱਧੇ ਬੁਣਾਂਗੇ। ਅਗਲੇ 3 ਕੁੰਡਿਆਂ ਦੇ ਉੱਪਰ ਜਿਹੜੇ 3 ਕੁੰਡੇ ਨੇ ਇਹਨਾਂ ਦੇ ਉੱਪਰ ਡਬਲ ਵਾਲ ਪਾ ਕੇ ਬੁਣਾਂਗੇ। ਇਸ ਤਰ੍ਹਾਂ 1 2 3 2 ਕੁੰਡੇ ਬਿਨ ਬੁਣੇ ਉਤਾਰਾਂਗੇ। ਇਸ ਤਰ੍ਹਾਂ ਅਗਲੇ 3 ਕੁੰਡਿਆਂ ਦੇ ਉੱਪਰ ਫਿਰ ਡਬਲ ਵਾਲ ਪਾਵਾਂਗੇ। 1 2 3 2 ਕੁੰਡੇ ਬਿਨਾਂ ਬੁਣੇ ਉਤਾਰਾਂਗੇ। ਸਾਰੀ ਸਿਲਾਈ ਜੀ ਆਪਾਂ ਇਸ ਤਰ੍ਹਾਂ ਹੀ ਕੰਪਲੀਟ ਕਰਾਂਗੇ। 3 ਕੁੰਡੇ ਉੱਪਰ ਡਬਲ ਵਾਲ ਪਾਵਾਂਗੇ। 1 2 3 2 ਕੁੰਡੇ ਬਿਨਾਂ ਬੁਣੇ ਉਤਾਰਾਂਗੇ। 3 ਕੁੰਡਿਆਂ ਦੇ ਉੱਪਰ ਡਬਲ ਵਾਲ ਪਾਵਾਂਗੇ। 1 2 3 2 ਕੁੰਡੇ ਬਿਨਾਂ ਬੁਣੇ ਉਤਾਰਾਂਗੇ। 3 ਕੁੰਡੇ ਉੱਪਰ ਡਬਲ ਵਾਲ ਪਾਵਾਂਗੇ। 1 2 3 2 ਕੁੰਡੇ ਆਪਾਂ ਬਿਨਾਂ ਬੁਣੇ ਉਤਾਰਾਂਗੇ। 3 ਕੁੰਡੇ ਉੱਪਰ ਡਬਲ ਵਾਲ ਪਾਵਾਂਗੇ। 1 2 3 ਇਹ ਲਾਸਟ ਦੇ ਦੋਹੇ ਕੁੰਡੇ ਆਪਾਂ ਸਿੱਧੇ ਬੁਣਾਂਗੇ। दूसरी सिलाई, पहले 2 कुंडे उल्टे बुनांगे। 1 2 ਜਿਹੜੇ 3 ਕੁੰਡਿਆਂ ਦੇ ਉੱਪਰ ਆਪਾਂ ਡਬਲ ਵਾਲ ਦਿੱਤੇ ਸੀ ਉਹਨੂੰ ਖੋਲਾਂਗੇ। ਇਸ ਤਰ੍ਹਾਂ 3 ਕੁੰਡਿਆਂ ਦੇ ਵਾਲ ਆਪਣੇ ਖੋਲ ਲਏ। ਜਿਹੜੇ ਅੱਗੇ ਵਾਲਾ ਕੁੰਡਾ ਗਾ ਇਹਨੂੰ ਛੱਡ ਕੇ ਪਿਛਲੇ 2 ਕੁੰਡਿਆਂ 'ਚ ਇਸ ਤਰ੍ਹਾਂ ਆਪਾਂ ਸਿਲਾਈ ਪਾ ਲਾਂਗੇ ਤੇ ਇਸ ਕੁੰਡੇ ਨੂੰ ਆਪਾਂ ਅੱਗੇ ਲੈ ਜਾਵਾਂਗੇ ਤੇ 3 ਕੁੰਡਿਆਂ ਨੂੰ ਆਪਾਂ ਉਲਟੇ ਬੁਣ ਲਾਂਗੇ। ਜਿਹੜੇ 2 ਕੁੰਡੇ ਆਪਾਂ ਬਿਨ ਬੁਣੇ ਉਤਾਰੇ ਸੀ ਇਹਨਾਂ ਨੂੰ ਵੀ ਉਲਟੇ ਬੁਣਾਂਗੇ। ਯਾਨੀ ਕਿ ਸਾਰੀ ਸਿਲਾਈ ਆਪਾਂ ਆਪਣੇ ਕਨੀ ਧਾਗਾ ਰੱਖ ਕੇ ਬਣਾਵਾਂਗੇ। ਫਿਰ ਇਹ 3 ਕੁੰਡਿਆਂ ਦੇ ਇਸ ਤਰ੍ਹਾਂ ਵਾਲ ਖੋਲਾਂਗੇ। ਇਹ 2 ਕੁੰਡਿਆਂ ਸਿਲਾਈ ਪਾ ਲਵਾਂਗੇ ਤੇ ਇਸ ਕੁੰਡੇ ਨੂੰ ਅੱਗੇ ਲੈ ਆਵਾਂਗੇ। ਅੱਗੇ ਫਿਰ ਆਪਾਂ 3 ਕੁੰਡਿਆਂ ਦੇ ਵਾਲ ਖੋਲਾਂਗੇ। ਇਹ 2 ਕੁੰਡੇ 'ਚ ਇਸ ਤਰ੍ਹਾਂ ਕਰਕੇ ਆਪਾਂ ਸਿਲਾਈ ਪਾ ਲਵਾਂਗੇ ਤੇ ਇਸ ਕੁੰਡੇ ਨੂੰ ਆਪਾਂ ਅੱਗੇ ਲੈ ਆਵਾਂਗੇ। ਤਿੰਨ ਕੁੰਡਿਆਂ ਤੇ ਫਿਰ ਵਾਲ ਖੋਲਾਂਗੇ ਆਪਾਂ। ਇਹ 2 ਕੁੰਡੇ 'ਚ ਇਸ ਤਰ੍ਹਾਂ ਸਿਲਾਈ ਪਾ ਕੇ ਇਹ ਤੀਸਰੇ ਕੁੰਡੇ ਨੂੰ ਆਪਾਂ ਅੱਗੇ ਲੈ ਆਵਾਂਗੇ। ਤਿੰਨ ਕੁੰਡਿਆਂ ਦੇ ਵਾਲ ਖੋਲਾਂਗੇ। ਇਹ 2 ਕੁੰਡੇ 'ਚ ਇਸ ਤਰ੍ਹਾਂ ਸਿਲਾਈ ਪਾਵਾਂਗੇ ਤੇ ਇਸ ਵਾਲੇ ਕੁੰਡੇ ਨੂੰ ਆਪਾਂ ਅੱਗੇ ਲੈ ਆਵਾਂਗੇ। ਤਿੰਨ ਕੁੰਡਿਆਂ ਦੇ ਵਾਲ ਖੋਲਾਂਗੇ। ਇਹ 2 ਕੁੰਡੇ 'ਚ ਇਸ ਤਰ੍ਹਾਂ ਕਰਕੇ ਆਪਾਂ ਸਿਲਾਈ ਪਾਵਾਂਗੇ ਤੇ ਇਸ ਕੁੰਡੇ ਨੂੰ ਆਪਾਂ ਅੱਗੇ ਲੈ ਆਵਾਂਗੇ। ਇਹ 2 ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰਦੇ ਜਾਓ ਤੇ ਕਿਸਾਨ ਦਾ ਡਿਜ਼ਾਈਨ ਤਿਆਰ ਕਰਦੇ ਜਾਓ। ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਥੈਂਕ ਯੂ।